ਹਾਂਜੀ ਪਲਵਿੰਦਰ ਸਿੰਘ ਹੈ ਜੀ। ਕਿਹੜੀ ਗੱਡੀ ਆ? ਕੈਂਟਰਾ ਜੀ, ਕੈਂਟਰਾ। ਕੀ ਲੱਗਿਆ ਵਿੱਚ? 30 ਮਿੰਟ ਆ ਜੀ। ਕੀ ਗੱਲ ਹੋਈ ਸੀ ਵੀਰੇ ਜੀ? ਇੱਕ ਜਿਹੜੀ ਪਰਲੇ ਪਾਸੇ ਗੱਡੀ ਖੜੀ ਸੀ ਨਾ, ਉਹ ਖੜੀ ਸੀਗੀ ਜਿਹੜੀ ਲਾਲ ਗੱਡੀ ਆ, ਆਹ ਬਲੈਰੋ ਆਹ ਥਾਰ। ਇਹਨੇ ਇੱਕਦਮ ਪਾਸ ਕਰੀ ਜਾਂਦਾ ਸੀ, ਮੈਨੂੰ ਇਹਨੇ ਬ੍ਰੇਕ ਮਾਰਤੇ ਬਰਾਬਰ ਲਿਆ ਕੇ ਗੱਡੀ ਦੇ। ਗੱਡੀ ਪਾਸ ਨਹੀਂ ਹੋ ਗਈ, ਉਹਦੇ ਨਾਲ ਖੜੀ, ਉਹਨੂੰ ਇਹਨੂੰ ਬਚਾਉਣਾ ਸੀ। ਗੱਡੀ ਦੇ ਨਾਲ ਲਾ ਗਈ ਗੱਡੀ, ਆਹ ਜੀ ਮਾਲਾ ਜੀ। ਹੁਣ ਜਦੋਂ ਦੋਨੇ ਵਿੱਚ ਗੱਡੀਆਂ ਲਿਆ ਕੇ ਲਿਆ ਆਪਣੇ ਨਾਲ ਹੀ ਲੱਗੂਗੀ। ਨਸ਼ਾ ਕੀਤਾ ਟੈਸਟ ਕਰਾ ਲਓ। ਇਹ ਤਾਂ ਕਹਿੰਦਾ ਚਿੱਟਾ ਪੀਤਾ ਜੀ, ਚਿੱਟਾ ਕੌਣ ਪੀਂਦਾ? ਰੋਟੀ ਤਾਂ ਖਾਧੀ ਨਹੀਂ ਸਵੇਰ ਦੀ ਜੀ ਅਸੀਂ। ਇਹ ਕਹਿੰਦੇ ਚਿੱਟਾ ਪੀਂਦਾ, ਉਹ ਪੀਂਦਾ, ਚਿੱਟਾ ਤਾਂ ਟੈਸਟ ਕਰਾ ਲਓ ਬਾਈ ਜੀ। ਜਦੋਂ ਕੋਈ ਡਰਾਈਵਰ ਦੀ ਤਾਂ ਵੱਡੀ ਗੱਡੀ ਵਾਲੇ ਦੀ ਤਾਂ ਗਲਤੀ ਹੁੰਦੀ ਹੁੰਦੀ ਹੈ। ਨੁਕਸਾਨ ਸਾਡਾ ਬਹੁਤ ਜ਼ਿਆਦਾ ਆ। ਨੁਕਸਾਨ ਤਾਂ ਜੀ ਹੋਇਆ ਜੀ, ਦੋਨੇ ਤਰ੍ਹਾਂ ਦਾ ਹੀ ਹੋਇਆ ਜੀ। ਮਾਲਕ ਆ ਰਹੇ ਤੁਹਾਡੇ? ਮਾਲਕ ਨਾਲ ਗੱਲ ਹੋਈ ਜਾਂਦੀ ਹੈ ਜੀ। ਕੀ ਕਹਿੰਦੇ ਹੋ? ਉਹ ਕਹਿੰਦੇ ਕਰਦੇ ਜੀ, ਕੋਈ ਗੱਲ ਨਹੀਂ ਹਾਲ। ਕਿੰਨੇ ਵਜੇ ਦਾ ਸਮਾਂ? ਹਾਂਜੀ ਕਿੰਨੇ ਵਜੇ ਦਾ ਸਮਾਂ ਸੀ ਜੋ ਗੱਡੀ ਦਾ ਜੀ? ਬਸ ਆ ਬਸ 15 ਕੁ ਮਿੰਟ ਹੋਏ, 10-15 ਮਿੰਟ। ਕਿੰਨੀਆਂ ਗੱਡੀਆਂ ਵੱਜੀਆਂ? ਦੋ ਗੱਡੀਆਂ ਹੀ ਆ ਜੀ।